वाहे गुरु जी की फतेह। सतगुरां दी पावन गोद विच जुड़ बैठी गुरु प्यारी गुरु दुलारी गुरु संगत जीओ, भागां भरिया समां सतगुरां दी कृपा द्वारा प्राप्त होया। आओ इस वेले नूं सफला करिए। सतगुरां दी पावन कथा जिस विचों आप जी ने धन धन बाबा बुढ़ा जी उन्हां दे महान जीवन दे अंशां नूं सरवण कीता, छे पातशाहां तक दर्शन दीदार कीते, गुरु नानक पातशाह जी तो बाद पांच सतगुरां दे गुरगद्दी तिलक लाए, निमाणे सिख बन के जीवन बतीत कीता, अजर नूं जरिया करामात नहीं विखाई, गुरु घर दे विच रखियां गावां ते मझां नूं ਘਾ ਪੱਠੇ ਪਾਉਣੇ, ਇਹ ਹਲੀਮੀ ਸੀ ਬਾਬਾ ਬੁੱਢਾ ਜੀ। ਜਿਵੇਂ ਆਪ ਸੀ ਫਿਰ ਉਵੇਂ ਹੀ ਸੁਭਾਅ ਉਹਨਾਂ ਦੇ ਪੁੱਤਰ ਦਾ ਹੈ। ਉਹ ਵੀ ਬੜੀ ਨਿਮਰਤਾ ਦੇ ਵਿੱਚ ਆਪਣੇ ਪਿਤਾ ਜੀ ਦੇ ਵਾਂਗ ਮਨ ਚਿੱਤ ਗੁਰੂ ਚਰਨਾਂ ਵਿੱਚ ਸੌਂਪ ਕੇ ਸੇਵਾ ਕਰਦੇ। ਇਹਨਾਂ ਸਾਰੇ ਪ੍ਰਸੰਗਾਂ ਨੂੰ ਆਪ ਜੀ ਨੇ ਸਰਵਣ ਕੀਤਾ। ਆਓ ਇੱਕ ਵਾਰ ਫਿਰ ਸੁਰਤ ਨੂੰ ਏਕਾਗਰਚਿਤ ਕਰੀਏ, ਪ੍ਰੇਮ ਦੀ ਪਾਓ ਸਾਂਝ, ਗੱਜ ਵੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਦਪ ਮਨਿੰਦ ਅਨਦ ਮਕਰੰਦ ਤਜਿਓ ਨ ਪਾਸ ਮਕੰਦ ਬਿਲੰਦ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਘਰ ਦੇ ਸੇਵਕ ਬਾਬਾ ਬੁੱਢਾ ਜੀ, ਉਹਨਾਂ ਦੇ ਸਪੁੱਤਰ ਵੀ ਗੁਰੂ ਘਰ ਦੇ ਨਾਲ ਏਦਾਂ ਪ੍ਰੀਤ ਕਰਦੇ ਨੇ ਜਿਵੇਂ ਸ਼ਹਿਦ ਦੀ ਮੱਖੀ ਫੁੱਲਾਂ ਨਾਲ ਪ੍ਰੀਤ ਕਰਦੀ। ਜਦ ਫੁੱਲ ਖਿੜਦੇ ਨੇ ਸੈਂਕੜੇ ਕਿਲੋਮੀਟਰਾਂ ਦਾ ਸਫ਼ਰ ਤੈਅ ਕਰਕੇ ਮਹਿਕ ਚੂਸ ਲੈਂਦੀ ਹੈ, ਰਸ ਗੁਰੂ ਬੋਝ ਲੈ, ਫਿਰ ਆਪਣੇ ਹੀ ਉਸੇ ਸ਼ਹਿਦ ਨੂੰ ਛੱਤੇ 'ਚ ਜਮ੍ਹਾਂ ਕਰਕੇ ਉਹਦਾ ਆਨੰਦ ਮਾਣਦੀ ਹੈ, ਰਾਖੀ ਕਰਦੀ। ਇਸੇ ਤਰ੍ਹਾਂ ਬਾਬਾ ਬੁੱਢਾ ਜੀ ਅਤੇ ਉਹਨਾਂ ਦੇ ਪੁੱਤਰ, ਉਹਨਾਂ ਦੀ ਵੰਸ਼ ਗੁਰੂ ਨਾਨਕ ਸਾਹਿਬ ਦੇ ਘਰ ਦੇ ਫੁੱਲਾਂ ਦੀ ਮਹਿਕ ਲੈ ਕੇ ਨਾ ਗੁਣਾਂ ਨੂੰ ਇਕੱਤਰ ਰੱਖਦੇ ਨੇ, ਉਹਦਾ ਰਸ ਮਾਣਦੇ ਆ। ਜਿਉਂ ਜਿਉਂ ਰਸ ਸਤਿਗੁਰਾਂ ਦੇ ਦਰ ਦਾ, ਸਤਿਗੁਰਾਂ ਦੇ ਪ੍ਰੇਮ ਦਾ ਆਉਂਦਾ ਹੈ, ਤਿਉਂ ਤਿਉਂ ਬਾਬਾ ਬੁੱਢਾ ਜੀ ਦੇ ਪੁੱਤਰ ਅਤੇ ਬਾਬਾ ਬੁੱਢਾ ਜੀ ਪ੍ਰੇਮ 'ਚ ਲੀਨੇ ਹੁੰਦੇ ਜਾਂਦੇ ਆ, ਝੁਕਦੇ ਜਾਂਦੇ ਆ। ਜਿਨ੍ਹਾਂ ਦੀ ਪ੍ਰੀਤ ਵੇਖ ਸਿੱਖ ਵੀ ਅਸਰਜ ਹੁੰਦੇ। ਇੱਕ ਭੌਰੇ ਵਰਗੀ ਪ੍ਰੀਤ ਹੈ, ਜਿਵੇਂ ਭੌਰਾ ਦੂਰੋਂ ਆਉਂਦਾ ਮਡਰਾਉਂਦਾ ਹੈ ਫੁੱਲ ਦੀ ਸੁਗੰਧੀ ਦੇ, ਇਸੇ ਤਰ੍ਹਾਂ ਬਾਬਾ ਬੁੱਢਾ ਜੀ ਦੇ ਸਪੁੱਤਰ ਗੁਰੂ ਨਾਨਕ ਸਾਹਿਬ ਜੀ ਦੇ ਦਰ ਦੇ ਪਾਤਸ਼ਾਹ
सत्तवें सतगुरां दे चरणां च रहिंदे आ। छेवें पातशाह जी दे वेले पिता जी दे हुंदिआं नाल सेवा करदे, कदे माण जताया नहीं। श्री गुरु तेग बहादुर पाछे दीन सतिलक दसम गुर आछे। इसे परिवार दे विचों एक सिख होए ने भाई राम गोयल जी, जिन्हां ने गुरु तेग बहादुर पातशाह जी तो बाद कलगी धर पिता नूं सतगुरां नूं गुरगद्दी दा तिलक लाया। एक पासे गुरु कुल चलदी आ ते दूजे पासे बाबा बुढ़ा जी की वंश चल रही, उन्हां दी वंश सेवा च लगी रही। किन्ने भागां वाला परिवार होना जी, जिन्हां दी सारी दी सारी कुल नूं गुरु घर दी सिफत हासिल हुई, वडियाई हासिल हुई। भाई राम कोयल जी ने गुरु कलगीधर महाराज नूं गुरगद्दी दा तिलक लाया ते सतगुरां ने भी गलवकड़ी च लिया। एक ब्रह्म ज्ञानी सिख सी भाई राम कोयल जी, अमृत छकण तो पहला उन्हां दा नाम राम कोयल है, क्योंकि जिस वेले गुरगद्दी ते गुरु कलगीधर महाराज बैठे ने उदों सतगुरां दा नाम भी गोबिंद राय सी। दशमेश वसाखी तो बाद तख्त केसगढ़ साहिब तो बाद गोबिंद सिंह बने पंथ खालसा साहब। ते राम कोयल अपने वड्डियां दा सुभा अपने जीवन विच रखदे आ, भावे छेवीं पुश्त है बाबा बुढ़ा जी, जीवन च बदलाव नहीं आया, फर्क नहीं आया। उसे तरह जीवन दा मीनार निम्रता वाले हर वेले सतगुरां दी गुरगद्दी दी सेवा करदे, गुरु चरणा दी हाजरी भरदे ने। कलगी जिगा जरोण जरी इन तेली सतगुर सिर तरी। दशमेश पिता जी ने जड़ी कलगी ते जिगा लाई सी ना, जिगा एक जंजीर होंदी सोने चांदी हीरे मोतियां दी चेन, ते कलगी सुन। दशमेश पिता जी ने भाई राम कोयल जी तो लैके वो सजाई सी। अज तक तुसी कलगी बारे सुने ना भी कलगी धर पिता कलगी लाउंदे ने, कल नूं कोई ऐसा ज्ञानी तुहानूं मिले सवाल करे भी कलगी धर नूं कलगी किने दित्ती। गुरु कलगी धर पातशाह नूं कलगी भाई राम कोयल जी ने दित्ती है। एक ब्रह्म ज्ञानी सिख कली कलगी नहीं, कलगी दे नाल जिगा दशमेश जिया ने लेके सोहनी दस्तार ते सजाई है। अजुद दे आद शमशेर लेकर तारे गुर शमशेर। जिवें छेवें पातशाह गुरु हरगोबिंद साहब जिया ने मीरी ते पीरी दियां तलवारां किरपाना बाबा बुढ़ा जी तो लैके पहनियां, इसे तरह गुरु कलगी धर पातशाह ने तिखी शमशीर ते कटार कलगी जिगा तो बाद भाई राम कोयल जी तो लैके अपने शरीर ते पहनी। किड्डा सत्कार मर्ज करदे, कलगी दा हक कीदे कोल दा, पिता कोले। दुनियावी तौर ते कोई मां बाप अपना पुत व्याहुण जांदे आ ना ते कलगी प्यो लाउंदा है, माण नाल लाउंदा है ते पधौंदा वी दे है। ओ पावे सहुरे परिवार चो आ जे प्यो वड्डियां दा रुतबा है, ते गुरु कलगी धर पातशाह जी ने कलगी अते जिगा भाई राम कोयल जी दे पासों लई, शस्त्र भी सतगुरां ने इन्हां तों लैके बहिने। ये कह लिए अत कथनी नहीं भी सतगुरां दे मार्शल आर्ट दे जिहड़े माहर ने उस्ताद ने वह भाई राम कोयल ने। जिवें बाबा बुढ़ा जी ने गुरु हरगोबिंद पातशाह जी नूं शस्त्र विद्या सिखाई, गुरु नूं सिखाउण दी लोड़ नहीं पैंदी, दुनियावी पद्धर ते लोड़ हुंदी। हुण जे गुरु नानक साहिब महाराज दा जिक्र करिए, आप जी ने सारी कथा पिछे सुनी है, अरब देश विच गए अरबी च गल करदे रहे, स्पेन गए स्पैनिश विच गल कीती, चाइना गए चाइना दी भाषा च, तिब्बत आए तिब्बत दी भाषा च गल करदे रहे। जिथों दे लोग सी जिथों दी बोली जाणदे सी उत्थे उत्थे गुरु साहब ने जाके उन्हां बोलियां च गलबात कीती। वो भावे अफ्रीका का पूरा कॉन्टीनेंट हो गया, जिथे जिथे गए वो जे अल्फाज वरते
ਤੇ ਹੁਣ ਵੇਖੀਏ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਅੰਗਰੇਜ਼ੀ ਕਿਵੇਂ ਸਿਖਾਈ ਗਈ, ਵੇਖਣ ਵਾਲੀ ਗੱਲ, ਅਰਬੀ ਕਿਵੇਂ ਸਿਖਾਈ ਗਈ। ਦਸ਼ਮੇਸ਼ ਪਿਤਾ ਜੀ ਦਾ ਜਫਰਨਾਮਾ ਜਦੋਂ ਅਰਬ ਦੇ ਲੋਕਾਂ ਨੇ ਪੜ੍ਹਿਆ, ਜਦੋਂ ਪਰਸ਼ੀਅਨ ਲੋਕਾਂ ਨੇ ਪੜ੍ਹਿਆ, ਯੂਨੀਵਰਸਿਟੀਆਂ ਦੇ ਸਕਾਲਰਾਂ ਨੇ ਇੱਕ ਗੱਲ ਆਖੀ, ਕਹਿੰਦੇ ਜਿਹੜੀ ਖੂਬੀ ਖਾਸੀਅਤ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਰਚਨਾ ਦੇ ਵਿੱਚ ਆ ਨਾ, ਅੱਜ ਦਾ ਵੀ ਕੋਈ ਵੱਡੇ ਤੋਂ ਵੱਡਾ ਸਕਾਲਰ ਭਾਵੇਂ ਪਰਸ਼ੀਅਨ ਦਾ ਹੋਵੇ ਜਾਂ ਅਰਬੀ ਦਾ ਹੋਵੇ, ਇਹ ਅਲਫਾਜ਼ ਨਹੀਂ ਲਿਖ ਸਕਦਾ ਜੋ ਸਤਿਗੁਰਾਂ ਨੇ ਜਫਰਨਾਮੇ 'ਚ ਲਿਖੇ। ਔਰੰਗਜ਼ੇਬ ਹੈਰਾਨ ਹੋ ਗਿਆ ਸੀ ਵੀ ਅੱਖਰ ਬਾਜਾਂ ਵਾਲੇ ਪਿਤਾ ਦੇ ਅਰਬੀ ਦੇ ਵਿੱਚ, ਫਾਰਸੀ ਦੇ ਵਿੱਚ, ਕਿਆ ਬਾਤ, ਐਸੇ ਮਾਹਰ ਅੰਗਰੇਜ਼ੀ ਇੱਕ ਆਮ ਭਾਸ਼ਾ ਪਰ ਅੰਗਰੇਜ਼ੀ ਦੇ 'ਚ ਗ੍ਰਾਮਰ ਗੱਲ ਲੈਂਦੀ, ਬਹੁਤ ਡੀਪ ਚਲਿਆ ਜਾਣਾ ਉਸ ਭਾਸ਼ਾ ਦੇ ਵਿੱਚ, ਵਕਾਲਤ ਕਰ ਲੈਣੀ, ਅੱਗੇ ਤੋਂ ਅੱਗੇ ਡਿਗਰੀਆਂ ਕਰ ਲੈਣੀਆਂ, ਦੁਨੀਆਂ ਨੂੰ ਪੜ੍ਹਾਉਣਾ ਵੱਡੀਆਂ ਤੋਂ ਵੱਡੀਆਂ ਡਿਗਰੀਆਂ ਕਰ, ਕਿਤੇ ਨਾ ਕਿਤੇ ਸੋਚਿਆ ਜਾਂਦਾ ਹੈ ਇਹ ਬੰਦਾ ਇੰਟੈਲੀਜੈਂਟ ਹੈ, ਪੜ੍ਹਿਆ ਲਿਖਿਆ, ਕਿਉਂ ਉਸ ਬੋਲੀ ਨਾਲ ਇਨਸਾਫ ਕਰ ਰਿਹਾ। ਅਤੇ ਪਰ ਸਤਿਗੁਰਾਂ ਦੇ ਜਿਹੜੇ ਸ਼ਬਦ ਵਰਤੇ ਅੱਜ ਤੱਕ ਦੁਨੀਆ ਫੈਨ ਆ ਉਹਨਾਂ ਸ਼ਬਦਾਂ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਾਰਸੀ ਭਾਸ਼ਾ ਲਿਖੀ ਗੁਰਬਾਣੀ 'ਚ, ਰਾਗ ਤਲੰਗ ਆਪ ਪੜ੍ਹਦੇ ਹੋ ਨਾ, ਯੱਕ ਅਰਜ ਗੁਪਤੰਗ ਪੇਸੋ ਦਰਗੋਸ ਪੁਨ ਕਰਤਾਰ ਹੱਦਾ ਕਬੀਰ ਕਰੀਮ ਤੂੰ ਬੇਐਬ ਪਰਵਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਰਾਨੀ, ਮਮ ਸਰ ਮੂਏ ਅਜ਼ਰਾਈਲ ਗ੍ਰਹਿਤਾ ਹੈ ਦਿਲ ਹੇਜਨਾ ਰਾਨੀ, ਜੰਗ ਪੇਸਰ ਪਦਰ ਬਰਾਦਰਾਂ ਕਸ ਲੇਸ ਦਸਤੰਗੀਰ, ਆਖਰ ਵਿਆਪਤਮ ਕਸ ਨਾ ਦਾਰਦ ਤੂੰ ਸਵਾਗਤ ਵਧੀਰ। ਵੱਡੇ ਵੱਡੇ ਸਕਾਲਰ ਇਹਨਾਂ ਸ਼ਬਦਾਂ ਨੂੰ ਪੜ੍ਹ ਕੇ ਕੰਬ ਜਾਂਦੇ ਆ, ਪਰਸ਼ੀਅਨ ਦੇ ਲੋਕ, ਫਾਰਸੀ ਦੇ ਲੋਕ, ਕੈਸੀ ਕਲਮ ਹੈ, ਕੈਸੇ ਬੋਲ ਹਨ, ਉਸ ਬੋਲੀ ਦੀ ਮਹਾਰਤ ਰੱਖਣ ਵਾਲੇ ਲੋਕ ਵੀ ਹੈਰਾਨ। ਭਾਵ ਇਹ ਹੈ ਕਿ ਇਹਨੂੰ ਬ੍ਰਹਮ ਗਿਆਨੀ ਆਖੀਏ ਨਾ, ਉਹ ਕਿਸੇ ਭਾਸ਼ਾ ਦਾ ਮੁਹਤਾਜ ਨਹੀਂ ਹੁੰਦਾ। ਅਤੇ ਅੱਜ ਦੇ ਜਿਹੜੇ ਬ੍ਰਹਮ ਗਿਆਨੀ ਅੰਗੂਠਾ ਯਾਦ ਰਿਹਾ ਸਤਨਾਮ, ਉਹਨਾਂ ਨੂੰ ਕੋਈ ਭਾਸ਼ਾ ਹੀ ਸਮਝ ਨਹੀਂ ਆਉਂਦੀ। ਅਤੇ ਬ੍ਰਹਮ ਗਿਆਨੀ ਕਿਸੇ ਭਾਸ਼ਾ ਦਾ ਮੁਹਤਾਜ ਨਹੀਂ ਹੈ। ਇਹ ਨਹੀਂ ਵੀ ਰੱਬ ਜਿਹੜਾ ਸਿੱਖਾਂ ਤੋਂ ਲੇਖਾਂ ਮੰਗਦਾ ਪੰਜਾਬੀ 'ਚ, ਗੋਰਿਆਂ ਨੂੰ ਕਹੂ ਲਿਆਓ ਇੰਗਲਿਸ਼, ਆਓ ਇੱਧਰ ਨੂੰ ਫਿਰ, ਨਹੀਂ। ਇਹ ਤਾਂ ਦੁਨਿਆਵੀ ਪਛਾਣਾਂ ਨੇ, ਦੁਨਿਆਵੀ ਨੇ, ਉਹਦੀ ਸੁਰਤ ਦੀ ਭਾਸ਼ਾ 'ਤੇ ਕੋਈ ਹੋਰ ਹੈ। ਉਹ ਕਿਸੇ ਦੇਸ਼ ਮਜ਼ਹਬ ਧਰਮ 'ਚ ਬੰਦਾ ਹੋਵੇ, ਰੱਬ ਦੇ ਦਰਗਾਹ ਦੀ ਜਿਹੜੀ ਭਾਸ਼ਾ ਉਹ ਸਾਡੀ ਰੂਹ ਬੋਲਦੀ, ਸਾਡੀ ਆਤਮਾ ਬੋਲਦੀ, ਸਾਡੇ ਕਰਮ ਬੋਲਦੇ ਨੇ, ਬਸ ਉਹਦੀ ਫਿਲੋਸਫੀ ਨੂੰ ਸਮਝਣ ਵਾਸਤੇ ਸਾਨੂੰ ਧਰਮ ਨਾਲ ਜੁੜਨਾ ਪੈਂਦਾ। ਮੇਰੀ ਰੂਹ ਕੀ ਕਹਿੰਦੀ ਹੈ ਮੈਨੂੰ ਨਹੀਂ ਪਤਾ, ਤੁਹਾਡਾ ਮਨ ਕੀ ਚਾਹੁੰਦਾ ਤੁਹਾਨੂੰ ਨਹੀਂ ਪਤਾ। ਅਸੀਂ ਦੁਨਿਆਵੀ ਪੱਧਰ 'ਤੇ ਫਿਰਦੇ ਹਾਂ, ਮੈਨੂੰ ਸੁੱਖ ਚਾਹੀਦੇ ਆ, ਮੈਨੂੰ ਪਦਾਰਥ ਚਾਹੀਦੇ ਆ, ਹਰੇਕ ਬੰਦੇ ਦਾ ਜੀ ਕਰਦਾ ਹਰ ਕੋਈ ਮੇਰੀ ਇੱਜ਼ਤ ਕਰੇ, ਹਰ ਕੋਈ ਮੈਨੂੰ ਪਿਆਰ ਕਰੇ, ਹਰੇਕ ਬੰਦਾ ਮੇਰੀ ਸਿਫਤ ਕਰੇ, ਇਹ ਤਾਂ ਖੁਰਾਕ ਨਹੀਂ ਨਾ ਰੂਹ। ਰੂਹ ਦੀ ਖੁਰਾਕ ਕੀ ਹੈ, ਇਹੀ ਤਾਂ ਸਮਝਦੀ ਨਹੀਂ। ਰੂਹ ਦੀ ਖੁਰਾਕ ਬੰਦਗੀ ਅਤੇ ਰੱਬ ਦੀ ਵਡਿਆਈ ਹੈ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ, ਜਿਹੜੇ ਅਰਬੀ ਫਾਰਸੀ ਦੇ ਆਲਮ ਫਾਜ਼ਲ, ਆਲਮ ਫਾਜ਼ਲ ਕੀ ਹੁੰਦਾ, ਡਿਗਰੀਆਂ ਨੇ, ਜਿਵੇਂ ਦੁਨਿਆਵੀ ਤੌਰ 'ਤੇ ਕੋਈ ਬੰਦਾ ਬਹੁਤਾ ਗੁਣੀ ਗਿਆਨੀ ਹੈ, ਉਹਨੂੰ ਪਦ ਮਿਲ ਜਾਂਦਾ ਡਾਕਟਰੇਟ ਦਾ, ਡਾਕਟਰ ਕਹਿਣ ਲੱਗ ਜਾਂਦਾ, ਭਾਵੇਂ ਪਾਣੀ ਦਾ ਟੀਕਾ ਵੀ ਨਾ ਲਾਉਣਾ ਆਉਂਦਾ ਹੋਵੇ, ਭਾਵੇਂ ਇਹ ਵੀ ਨਾ ਪਤਾ ਹੋਵੇ ਵੀ ਡਾਕਟਰੀ ਦੀ ਪਰਿਭਾਸ਼ਾ ਕੀ ਹੈ, ਪਰ ਜਦ ਉਹ ਆਪਣੇ ਕਿਸੇ ਫੀਲਡ ਵਿੱਚ ਮਾਹਰ ਹੋ ਗਿਆ, ਉਹਨੂੰ ਡਿਗਰੀ ਦਿੱਤੀ ਜਾਂਦੀ ਡਾਕਟਰੇਟ ਦੀ, ਵੱਡਾ ਬਣਾ ਦਿੱਤਾ ਜਾਂਦਾ, ਰੁਤਬਾ ਲੱਗ ਜਾਂਦਾ ਇੱਕ ਨਾਲ ਡੈਜੀਗਨੇਸ਼ਨ। ਇਸੇ ਤਰ੍ਹਾਂ ਫਾਰਸੀ ਭਾਸ਼ਾ ਦੇ ਵਿੱਚ ਡਿਗਰੀ ਹੈ ਆਲਮ, ਆਲਮ ਫਾਜ਼ਲ, ਜੋ ਕੇਵਲ ਅਤੇ ਕੇਵਲ ਭਾਈ ਨੰਦ ਲਾਲ ਸੀ, ਹੋਰ ਕੋਈ ਨਹੀਂ ਸੀ ਫਾਰਸੀ ਦੇ ਬਾਰੇ। ਅਤੇ ਭਾਈ ਨੰਦ ਲਾਲ ਭੱਜ ਕੇ ਆਏ ਨਾ ਬਹਾਦਰ ਸ਼ਾਹ ਕੋਲ, ਗੁਰੂ ਕਲਗੀਧਰ ਜੀ ਦੀ ਸ਼ਾਹ, ਉਹਨੇ ਆ ਕੇ ਵੇਖਿਆ ਵੀ ਮੈਂ ਏਡਾ ਵੱਡਾ ਵਿਦਵਾਨ ਸਮੇਂ ਦਾ, ਔਰੰਗਜ਼ੇਬ ਬਾਦਸ਼ਾਹ ਮੇਰੀ ਕਦਰ ਕਰਦਾ, ਵੀ ਮੇਰੇ ਵਰਗਾ ਕੋਈ ਅਰਬੀ ਫਾਰਸੀ ਦਾ ਗਿਆਤਾ ਨਹੀਂ। ਅਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਵੀ ਅਰਬੀ 'ਚ ਗੱਲਾਂ ਕਰ ਲੈਂਦੇ ਆ, ਸਤਨਾਮ ਚਿੱਠੀਆਂ ਸਾਰੀਆਂ ਅਰਬੀ ਫਾਰਸੀ ਚੱਲਦੀਆਂ ਸੀ। ਕਿੱਡੀ ਵੱਡੀ ਗੱਲ ਹੈ ਉਹਨਾਂ ਸਮਿਆਂ 'ਚ। ਦੀਨ ਦੁਨੀਆ ਦੇ ਮਾਲਕ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਸਾਹਿਬ ਸ਼ਸਤਰ ਕਲਗੀ ਤੋੜਾ
ਤੇ ਜਿਹੜਾ ਭਾਈ ਰਾਮ ਗੋਇਲ ਜੀ ਕੋਲੋਂ ਲਈ ਕਿਉਂਕਿ ਬ੍ਰਹਮ ਗਿਆਨੀ ਨੇ। ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਬ੍ਰਹਮ ਗਿਆਨੀ ਦੀ ਬਦਨਾਮੀ ਨਾ ਕਰਿਆ ਕਰੋ, ਐਵੇਂ ਮੂੰਹ ਚੱਕ ਕੇ ਜਿਹਨੂੰ ਮਰਜ਼ੀ ਬ੍ਰਹਮ ਗਿਆਨੀ ਬਣਾ ਲਓ। ਯਾਰ ਬ੍ਰਹਮ ਗਿਆਨੀ ਜਿਹਨਾਂ ਨੂੰ ਗੁਰੂ ਨੇ ਲਿਖਿਆ, ਇਤਿਹਾਸ ਨੇ ਲਿਖਿਆ, ਉਹਨਾਂ ਦੇ ਗੁਣ ਤੇ ਵੇਖੋ ਬੇਟੇ ਆ, ਹੈ ਕਿਸੇ 'ਚ ਇੱਥੇ ਕਿਸੇ ਨੂੰ ਅੰਗਰੇਜ਼ੀ ਨਹੀਂ ਪੜ੍ਹਨੀ ਹੋਣੀ, ਕਿਉਂਕਿ ਰੋਜ਼ ਭਾਸ਼ਾਵਾਂ ਦੇ ਵਿੱਚ ਚੇਂਜ ਆਉਂਦਾ ਹੈ, ਨਵੇਂ ਨਵੇਂ ਅੱਖਰ ਆਉਂਦੇ ਆ, ਅਪਡੇਸ਼ਨਾਂ ਹੁੰਦੀਆਂ ਰਹਿੰਦੀਆਂ, ਕੋਈ ਬੋਲੀ ਹੋਵੇ। ਪਰ ਵੇਖੋ ਦਸ਼ਮੇਸ਼ ਜੀਆਂ ਦੀ ਬੋਲੀ, ਸਤਿਗੁਰਾਂ ਦੀਆਂ ਲਿਖਤਾਂ, ਅਤੇ ਬ੍ਰਹਮ ਗਿਆਨੀ ਕਿਸੇ ਭਾਸ਼ਾ ਦਾ ਮੁਥਾਜ ਨਹੀਂ ਹੁੰਦਾ। ਸਤਿਗੁਰੂ ਪੜ੍ਹਾਉਣਗੇ ਅਤੇ ਪੜ੍ਹਾਉਣ ਦੀ ਬੋਲੀ 'ਚ ਗੱਲ ਕਰਦੇ, ਜੋ ਆਪਾਂ ਬੋਲਦੇ ਇਹ ਵਡਿਆਈ ਹੈ ਉਹਨਾਂ ਗੁਰੂ ਨਾਨਕ ਸਾਹਿਬ ਜੀ। ਅਤੇ ਗੁਰੂ ਗਲਗੀ ਧਰ ਜੀ ਦੀ ਨਿਮਰਤਾ ਵੇਖੋ, ਆਪ ਪਾਤਸ਼ਾਹ ਨੇ, ਬਾਦਸ਼ਾਹ ਨੇ, ਦਰਵੇਸ਼ ਨੇ, ਅਤੇ ਰਾਮ ਕੋਇਰ ਜੀ ਦਾ ਸਤਿਕਾਰ ਕਰਦੇ ਆ, ਸ਼੍ਰੀ ਸ਼੍ਰੀ ਸਾਹਿਬ ਲੈ ਕੇ ਮਰਦ ਨੇ ਨਮਸਕਾਰ ਕੀਤੀ, ਕਹਿੰਦੇ ਧੰਨ ਮੰਤਰ ਕਰ। ਇਹ ਗੁਰੂ ਦਾ ਬਦਲਣਾ ਹੈ ਜੋ ਆਪਣੇ ਪਿਆਰਿਆਂ ਨੂੰ, ਸਿੱਖਾਂ ਨੂੰ ਇੰਨਾ ਸਤਿਕਾਰ ਦਿੰਦੇ ਨੇ। ਦਸ ਪਾਤਸ਼ਾਹਨ ਕੀ ਨਿਤ ਸੰਗੇ, ਸਤਿਗੁਰ ਕ੍ਰਿਤ ਕੋ ਚਿਤ ਚੈ ਚੰਗੇ। ਕਵੀ ਆਖਦੇ ਮੈਂ ਕੀ ਮਹਿਮਾ ਕਰਾਂ ਬਾਬਾ ਬੁੱਢਾ ਜੀ ਦੀ ਅੰਸ਼ ਵੰਸ਼ ਦੀ, ਜਿਨ੍ਹਾਂ ਨੇ ਦਸੇ ਪਾਤਸ਼ਾਹਾਂ ਦੇ ਦੀਦਾਰ ਕੀਤੇ, ਸੰਗਤ ਕੀਤੀ। ਚਲੋ ਦਰਸ਼ਨ ਕਰਨਾ ਇੱਕ ਅਲੱਗ ਵਿਸ਼ਾ ਹੁੰਦਾ, ਅਤੇ ਸੰਗਤ ਮੰਨਣੀ ਬੜੀ ਵੱਡੀ ਗੱਲ ਹੈ। ਦੁਨੀਆਂ 'ਚ ਸਾਡੇ ਬਹੁਤ ਮਿੱਤਰ ਹੁੰਦੇ ਆ, ਕਰੀਬ ਵੀ ਦੂਰੋਂ ਵੀ। ਇੱਕ ਸਾਡੇ ਮਿੱਤਰ ਉਹ ਆ ਜਿਹੜੇ ਸਾਨੂੰ ਦੂਰੋਂ ਦੂਰੋਂ ਵੇਖ ਲੈਂਦੇ ਆ, ਮਿਲ ਲੈਂਦੇ ਆ, ਸਤਿ ਸ਼੍ਰੀ ਅਕਾਲ। ਇੱਕ ਉਹ ਨੇ ਜੋ ਸਦਾ ਆਪਣੇ ਨਾਲ ਟੱਚ 'ਚ ਰਹਿੰਦੇ, ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ ਰਹਿੰਦੇ, ਅਤੇ ਆਪਾਂ ਕੀ ਮੰਨਦੇ ਹਾਂ ਸਾਡੇ ਲਈ ਵਧੀਆ ਕੌਣ ਹੈ ਜਿਹੜਾ ਸਾਡੇ ਨੇੜੇ ਆ ਰਿਹਾ, ਸਾਨੂੰ ਚੰਗਾ ਲੱਗਦਾ। ਦੂਰੋਂ ਤੇ ਦੁਨੀਆਂ ਵੀ ਦੁਸ਼ਮਣ ਵੀ ਹੱਥ ਖੜਾ ਕਰ ਜਾਂਦਾ, ਉਹ ਵੀ ਸਤਿ ਸ਼੍ਰੀ ਅਕਾਲ ਕਰ ਜਾਂਦਾ, ਅਤੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਰਹੇ ਕਿੱਡੇ ਮਹਾਨ ਹੋਣਗੇ, ਕਿਉਂਕਿ ਗੁਰੂ ਦਾ ਦਰਸ਼ਨ ਤੇ ਮੁਸਲਮਾਨਾਂ ਨੇ ਵੀ ਕੀਤਾ, ਹਿੰਦੂਆਂ ਨੇ ਕੀਤਾ, ਪੀਰਾਂ ਫਕੀਰਾਂ ਨੇ ਵੀ ਕੀਤਾ, ਪਰ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸੰਗਤ ਬਾਣੀ, ਚਰਨ ਪੂਜਣ ਵਾਲੇ ਬਣਾਉਂਦੇ। ਕਵੀ ਕਹਿੰਦੇ ਦਸੇ ਪਾਤਸ਼ਾਹਾਂ ਦੀ ਸ਼ਰਨ ਵਿੱਚ ਬਾਬਾ ਬੁੱਢਾ ਜੀ ਦਾ ਦਰਬਾਰ ਕਿੰਨੇ ਸਾਲ ਬਣੇ, 233 ਸਾਲ। 149 ਤੋਂ 233 ਸਾਲ ਦਾ ਗੁਰੂ ਕਾਲ ਬਣਦਾ। ਇੰਨੇ ਲੰਮੇ ਸਮੇਂ ਵਿੱਚ ਇੱਕ ਪਰਿਵਾਰ ਗੁਰੂ ਘਰ ਦਾ ਸੇਵਾਦਾਰ ਬਣ ਕੇ ਰਹੇ, ਬੜੀ ਔਖੀ ਗੱਲ ਹੈ। ਦੁਨਿਆਵੀ ਪੱਧਰ 'ਤੇ ਨੇ ਇੱਕ ਕਿਰਾਏਦਾਰ ਵੀ ਕਿਸੇ ਦੇ ਘਰੇ ਕਿਰਾਏ 'ਤੇ ਰਹਿੰਦਾ, ਅਗਲੀ ਜਨਰੇਸ਼ਨ ਕਹਿੰਦੀ ਨਾ ਆਪਣਾ ਘਰ ਲੈ ਲਓ, ਮੈਂ ਛੱਡ ਕੇ ਪਿੰਡ ਚਲੋ, ਇੱਥੇ ਅਸੀਂ ਨਹੀਂ ਸੁਣ ਸਕਦੇ। ਪਰ ਸਾਰੀ ਵੰਸ਼ ਗੁਰੂ ਘਰ ਦਾ ਜੁੜੀ, ਕਦੇ ਕੋਈ ਔਖਾ ਭਾਰਾ ਨਹੀਂ ਹੋਇਆ, ਕੋਈ ਲੜਿਆ ਭਿੜਿਆ ਨਹੀਂ। ਇੱਕ ਦੀ ਗੱਲ ਕੀ ਕਰੀਏ, 6 ਦੇ 6 ਪਰਿਵਾਰ ਦੇ ਮੈਂਬਰ ਵੰਸ਼ ਵਿੱਚੋਂ ਸਤਿਗੁਰਾਂ ਦੇ ਦਰ ਦੇ ਸੇਵਕ ਰਹੇ ਨੇ। ਜਗ ਮਹਿ ਬਹੁ ਸਿੱਖੇ ਵਿਸਤਾਰੇ, ਅਨਕ ਨਰਨ ਕੋ ਕੀਨ ਉਧਾਰੇ। ਕਿੰਨਿਆਂ ਦਾ ਉਧਾਰ ਕੀਤਾ ਤੇ ਕਿੰਨਿਆਂ ਨੂੰ ਸਿੱਖ ਬਣਾਇਆ, ਇਹ ਗਿਣਤੀ ਕੋਈ ਨਹੀਂ। ਪਰਉਪਕਾਰ ਸੀ ਉਹਨਾਂ ਦੇ ਜੀਵਨ, ਜੋ ਮਿਲਿਆ ਉਹਨੂੰ ਗੁਰੂ ਘਰ ਨਾਲ ਜੋੜਿਆ, ਜਿਹੜਾ ਵੀ ਮਿਲਿਆ ਟੁੱਟਿਆ ਭੱਜਿਆ, ਕਹਿੰਦੇ ਆਹ ਗੁਰੂ ਨਾਨਕ ਦੇ ਦਰ ਦੀ ਸ਼ਰਨ 'ਚ ਆ ਕੇ ਸੁਖੀ ਹੋਣਾ। ਬਾਬਾ ਬੁੱਢਾ ਜੀ ਦੇ ਪਰਿਵਾਰ ਨੇ ਕਿਹਦੇ ਕੇ ਰੋਲ ਖੂਬ ਨਿਭਾਇਆ, ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਗੁਰੂ ਕਾਲ ਵਿੱਚ ਪ੍ਰਾਪਤ ਹੋਈਆਂ। ਉਹ ਭਾਵੇਂ ਬਾਬਾ ਬੁੱਢਾ ਜੀ ਨੂੰ ਪ੍ਰਾਪਤ ਹੋਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵੇਲੇ ਜ਼ਿੰਮੇਵਾਰੀ, ਉਹਨਾਂ ਦੇ ਸਪੁੱਤਰ ਨੂੰ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਵੇਲੇ, ਫਿਰ ਉਹਨਾਂ ਦੇ ਪੋਤਰੇ ਨੂੰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਵੇਲੇ, ਫਿਰ ਉਹਨਾਂ ਦੇ ਪੜਕੋਤਰੇ ਨੂੰ ਨਾਵੇਂ ਪਾਤਸ਼ਾਹ ਜੀ ਦੇ ਵੇਲੇ, ਫਿਰ ਅੱਗੇ ਤੋਂ ਅੱਗੇ ਦਸਵੇਂ ਪਾਤਸ਼ਾਹ। ਉਸ ਪੁੱਲ ਦਾ ਜ਼ਿਕਰ ਕਵੀ ਕਰਦੇ ਆ, ਕਹਿੰਦੇ ਜਿਸ ਪੁੱਲ ਨੇ ਕਦੇ ਮਾਣ ਨਹੀਂ ਕੀਤਾ, ਕਦੇ ਖੁਦ ਨੂੰ ਵੱਡਾ ਨਹੀਂ ਆਖਿਆ, ਹਮੇਸ਼ਾ ਜਰ ਕੇ ਰੱਖਿਆ, ਨੀਵੇਂ ਬਣ ਕੇ ਰਹੇ ਨੇ। ਜੱਥਾ ਚਿਕਵੈ ਅਧ ਪਤ ਅੱਗੇ, ਮੰਤਰੀ ਰਹੇ ਸਮਤ ਮਹਿ ਲਾਗੇ। ਕਵੀ ਨੇ ਪ੍ਰਮਾਣ ਦਿੱਤਾ, ਕਹਿੰਦੇ ਜਿਵੇਂ ਕੋਈ ਅਧ ਪਤ ਕਹੀਏ ਧਰਤੀ ਦਾ ਰਾਜਾ, ਧਰਤੀ ਦਾ ਰਾਜਾ, ਅੱਜ ਕੱਲ੍ਹ ਤੇ ਰਾਜੇ ਕੋਈ ਸਟੇਟ ਦਾ, ਕੋਈ ਪ੍ਰਦੇਸ਼ ਦਾ, ਕੋਈ ਡੋਮੈਸਟਿਕ ਦਾ ਰਾਜਾ, ਕੋਈ ਇੰਟਰਨੈਸ਼ਨਲ ਪੱਧਰ 'ਤੇ ਰਾਜਾ, ਕੋਈ ਵੀ। ਹੁਣ ਜੇ ਇੰਗਲੈਂਡ ਦੀ ਰਾਣੀ ਜਾਂ ਰਾਜੇ ਦੀ ਗੱਲ ਕਰੀਏ, ਉਹ ਵੀ ਤਾਂ ਕੁਝ ਕੁ ਦੇਸ਼ਾਂ 'ਤੇ ਰਾਜ ਕਰਦੇ ਆ, ਸਾਰਾ ਕਿਤੇ ਤਾਂ ਨਹੀਂ ਕਰਦੇ। ਬੜੇ ਮੁਲਕ ਐਸੇ ਆ ਜਿਹਨਾਂ ਨੂੰ ਗੁਲਾਮੀ ਨਹੀਂ ਕਰ ਸਕੇ ਕੋਈ, ਜਿਹਨਾਂ 'ਤੇ ਰਾਜ ਨਹੀਂ ਕਰ ਸਕੇ, ਜਿਹਨਾਂ ਕਦੇ ਵੜਨ ਨਹੀਂ ਦਿੱਤਾ, ਫਿਰ ਉਹ ਧਰਤੀ ਦੀ ਰਾਣੀ ਤਾਂ ਨਹੀਂ ਹੋਈ ਜਾਂ ਧਰਤੀ ਦਾ ਰਾਜਾ ਨਹੀਂ ਹੋਇਆ।
ਕਹਿੰਦੇ ਜਿਵੇਂ ਇੱਕ ਧਰਤੀ ਦਾ ਬਾਦਸ਼ਾਹ ਸਿਕੰਦਰ ਵੀ ਪੂਰੀ ਧਰਤੀ 'ਤੇ ਰਾਜ ਨਹੀਂ ਕਰਕੇ ਗਿਆ, 76% ਧਰਤੀ 'ਤੇ ਰਾਜ ਕੀਤਾ, ਬਾਕੀ 'ਤੇ ਖਾਲੀ ਗਿਆ। ਜਿਹਨੂੰ ਦੁਨੀਆਂ ਦਾ ਬਾਦਸ਼ਾਹ ਮੰਨਿਆ ਜਾਂਦਾ ਸਿਕੰਦਰ। ਮੰਨ ਲਓ ਕਹਿੰਦੇ ਕੋਈ ਧਰਤੀ ਦਾ ਬਾਦਸ਼ਾਹ ਹੋਵੇ ਕੁੱਲ ਵਰਲਡ ਦਾ 192-93 ਧਰਤੀਆਂ ਪੈ ਸਾਰਿਆਂ 'ਤੇ ਰਾਜ, ਛੋਟੀਆਂ ਵੱਡੀਆਂ ਉਹਨਾਂ। ਕਹਿੰਦੀ ਉਸ ਰਾਜੇ ਤੋਂ ਬਾਅਦ ਜਿਹੜਾ ਉਹਦਾ ਵਜ਼ੀਰ ਆ ਨਾ, ਉਹ ਵੀ ਦੁਨੀਆਂ ਦੇ ਰਾਜੇ ਦੀ ਹੈਸੀਅਤ ਰੱਖਦਾ। ਅਜੋਕੇ ਸਮੇਂ 'ਚ ਕੋਈ ਕੈਬਨਿਟ ਮੰਤਰੀ ਹੋਵੇ ਸੈਂਟਰ ਦੇ ਵਿੱਚ, PM ਤੋਂ ਬਾਅਦ, PMO ਦੇ ਆਫਿਸ ਤੋਂ ਬਾਅਦ ਜੇ ਕੋਈ ਵੱਡੀ ਕਮਾਂਡ ਦੇ ਸਕਦਾ ਤਾਂ ਉਹ ਕੈਬਨਿਟ ਦਾ ਮਿਨਿਸਟਰ ਦੇ ਸਕਦਾ, ਵੱਡਾ ਬਿਆਨ ਦੇ ਸਕਦਾ, ਵੱਡੀ ਕਾਰਵਾਈ ਕਰ ਸਕਦਾ, ਮੰਨਿਆ ਜਾਂਦਾ ਉਹ ਵੀ ਗੈਰ ਹਾਜ਼ਰੀ 'ਚ। ਇਸੇ ਤਰ੍ਹਾਂ ਬਾਬਾ ਬੁੱਢਾ ਜੀ ਗੁਰੂ ਨਾਨਕ ਦੇ ਘਰ ਦੇ ਬਹੁਤ ਵੱਡੇ ਵਜ਼ੀਰ ਨੇ, ਵਜ਼ੀਰ ਆਜ਼ਮ ਰਾਜੇ। ਗੁਰੂ ਸਾਹਿਬ ਤੋਂ ਬਾਅਦ ਜੇ ਗੱਲ ਕਰੀਏ ਕੋਈ ਵੱਡਾ ਮਹਾਂਪੁਰਖ ਹੈ, ਕੋਈ ਬਹੁਤ ਵੱਡਾ ਹੈ ਜਿਹਦਾ ਹੁਕਮ ਗੁਰੂ ਘਰ 'ਤੇ ਚੱਲ ਸਕਦਾ, ਧੰਨ ਧੰਨ ਬਾਬਾ ਬੁੱਢਾ ਜੀ ਅਤੇ ਉਹਨਾਂ ਦੀ ਵੰਸ਼ ਦਾ ਹੈ ਆਖੋ ਸਤਨਾਮ। ਪਰ ਉਸ ਵਜ਼ੀਰ ਦੀ ਵਜ਼ੀਰੀ ਮਾਣੀ ਕੀਤਾ, ਕਿਹਾ ਹੀ ਨਹੀਂ ਕਿਸੇ ਵੀ ਸਾਡੇ ਕੋਲ ਐਡੀ ਵੱਡੀ ਪਾਵਰ ਹੈ। ਇੱਥੇ ਤਾਂ ਆਪਣੀ ਦੁਨਿਆਵੀ ਪੱਧਰ 'ਤੇ ਕਿਸੇ ਮੰਤਰੀ ਸੰਤਰੀ ਨਾਲ ਉੱਠਣੀ ਬੈਠਣੀ ਜੀ ਹੋਵੇ, ਪਹਿਲਾਂ ਤਾਂ ਆਪਾਂ ਸੈਲਫੀਆਂ ਪਾਉਣੀਆਂ, ਘਰ ਬੁਲਾ ਬੁਲਾ ਵਿਖਾਈ ਦਾ ਵੀ ਸਾਡੇ 'ਤੇ ਫਲਾਣਾ ਆਉਂਦਾ ਭਾਈ ਆਉਂਦਾ ਦਿਖਾਵਾ, ਫਿਰ ਫੀਲ ਕਰਦਾ ਵੀ ਫਿਰ ਆਪ ਦੱਸੂ ਜਾ ਕੇ ਸਾਡੀ 'ਤੇ ਫਲਾਣੇ ਨਾਲ ਉੱਠਣੀ ਬੈਠਣੀ ਹੈ। ਪਰ ਨਹੀਂ, ਜਿਨ੍ਹਾਂ ਦੀ ਗੁਰੂ ਨਾਨਕ ਸਾਹਿਬ ਨਾਲ ਉੱਠਣੀ ਬੈਠਣੀ ਸੀ ਉਹਨਾਂ ਕਦੇ ਕਿਹਾ ਹੀ ਨਹੀਂ ਵੀ ਗੁਰੂ ਨਾਨਕ ਸਾਹਿਬ ਕੋਲ ਕੋਈ ਕੰਮ ਹੋਵੇ ਤਾਂ ਸਾਨੂੰ ਦੱਸਿਓ। ਕਿੱਡੀ ਵੱਡੀ ਯਾਰ ਨੇ ਪਾਚਨ ਸ਼ਕਤੀ ਦੁਨਿਆਵੀ ਪੱਧਰ 'ਤੇ ਹੁੰਦੀ ਹੈ ਨਾ, ਸ਼ਹਿਨ ਸ਼ਕਤੀ ਕਿੱਡੀ ਹੈ, ਸ਼ਹਿਨਸ਼ੀਲਤਾ ਕਿੱਡੀ ਹੈ। ਇਕੱਲੇ ਬਾਬਾ ਬੁੱਢਾ ਜੀ ਦੀ ਨਹੀਂ, ਉਹਨਾਂ ਦੇ ਪੁੱਤਰਾਂ ਦੀ, ਪੋਤਰਿਆਂ ਦੀ, ਅੱਗੇ ਭਾਈ ਰਾਮ ਕੋਇਲ ਜੀ ਦੀ। ਰਾਮ ਕੋਇਲ ਜੀ ਨੂੰ ਗੁਰੂ ਕਲਗੀਧਰ ਜੀ ਨੇ ਆਪ ਕਿਹਾ ਤੂੰ ਬ੍ਰਹਮ ਗਿਆਨੀ ਹੈ, ਤੂੰ ਮੇਰਾ ਰੂਪ ਹੈ, ਤੂੰ ਰੱਬ ਹੈ, ਤੈਨੂੰ ਰੱਬ ਕਹਿਲਾ ਰਾਮ ਕੋਇਲ, ਮੈਨੂੰ ਕੋਈ ਫਰਕ ਨਹੀਂ। ਪਰ ਉਹ ਸਿੱਖ ਨੇ ਕਦੇ ਮੰਨਿਆ ਹੀ ਨਹੀਂ ਵੀ ਮੈਂ ਵੀ ਰੱਬ ਹਾਂ। ਹਿਮ ਸਤਿਗੁਰ ਕਰਕੇ ਇਹ ਭਏ, ਅਤ ਸੋਭਾ ਸਿੱਖੀ ਕੋ ਦਏ। ਸਿੱਖੀ ਵਿੱਚ ਬੜਾ ਮਾਣ ਸਤਿਕਾਰ ਸੀ, ਪਰ ਨਿਮਰਤਾ ਬਾਬਾ ਬੁੱਢਾ ਜੀ ਦੀ ਕਿੰਨੀ ਸੀ। ਪੰਜਵੇਂ ਪਾਤਸ਼ਾਹ ਜੀ ਦੀ ਕਥਾ ਚੱਲ ਸੰਗਤਾਂ ਦੇ ਜੋੜੇ ਜਾ ਰਹੇ ਸੀ। ਰਾਤ ਵੇਲੇ ਮੂੰਹ ਬੰਨ੍ਹ ਕੇ ਗੁਰੂ ਅਰਜਨ ਦੇ ਪਾਤਸ਼ਾਹ ਜੀ ਦੇ ਨਾਲ ਜਾ ਕੇ ਝਾੜੂ ਲਾਉਣਾ, ਸੰਗਤਾਂ ਲਈ ਪ੍ਰਸ਼ਾਦਾ ਬਣਾਉਣਾ। ਗੁਰੂ ਤੇ ਗੁਰੂ ਦੇ ਸਿੱਖ 'ਚ ਐਡਾ ਵੱਡਾ ਗੁਣ, ਯਾਰ ਮੇਰੇ ਵਰਗੇ ਨੇ ਕਿਤੇ ਸੇਵਾ ਕਰਨ ਜਾਣਾ ਹੋਵੇ ਨਾ ਤੇ ਮਹੱਲੇ ਨੂੰ ਦੱਸਿਆ ਹੁੰਦਾ ਵੀ ਮੈਂ ਸੰਗਰਾਂਦ ਵਾਲੇ ਦਿਨ ਫਲਾਣੇ ਗੁਰਦੁਆਰੇ ਮੱਥਾ ਟੇਕਣ ਜਾਣਾ। ਬਾਈ ਸਾਡਾ ਤੇ ਸਾਹਮਣੇ ਪਾ, ਪਰ ਐਡੀ ਵੱਡੀ ਕਲਾ ਦੇ ਮਾਲਕ ਸੇਵਾ ਕਰਦੇ, ਉਹਨਾਂ ਨੂੰ ਕੀ ਲੋੜ ਸੀ ਉਹ ਤੇ ਹਜ਼ਾਰਾਂ 'ਤੇ ਹੁਕਮ ਕਰਦੇ ਬਈ ਪਾਣੀ ਲਿਆ, ਨਹੀਂ ਆਪ ਕਰਦੇ ਰਹੇ। ਇਹੀ ਤੇ ਵੱਡਪਣ ਹੈ, ਇਹੋ ਤੇ ਸਾਦਗੀ ਹੈ, ਇਹੀ ਤੇ ਵੱਡੀ ਗੱਲ ਹੈ। ਬਾਬਾ ਬੁੱਢਾ ਜੀ ਦੇ ਪਰਿਵਾਰ ਨੇ ਕਦੇ ਕਿਸੇ ਸਿੱਖ ਨੂੰ ਇਹ ਨਹੀਂ ਜਿਤਾਇਆ ਵੀ ਅਸੀਂ ਗੁਰੂ ਘਰ ਦੇ ਖਾਸ ਹਾਂ, ਸਾਡੀ ਤੇ ਸਤਿਗੁਰਾਂ ਨਾਲ ਉੱਠਣੀ ਬੈਠਣੀ ਆ, ਮਰਦ ਸਾਨੂੰ ਬੋਲ ਸਕਦੇ ਆ, ਨਹੀਂ ਸੀ ਬੋਲ ਸਕਦੇ। ਪਰ ਹੈਰਾਨੀ ਸਾਰੇ ਜੀਵਨ 'ਚ ਪਰਿਵਾਰ ਨੇ ਮੰਗਿਆ ਹੀ ਕੁਛ ਨਹੀਂ ਆ, ਸਤਨਾਮ। ਸਾਡੀ ਕਿਸੇ ਸਰਕਾਰ ਨਾਲ ਉੱਠਣੀ ਬੈਠਣੀ ਹੋਵੇ ਨਾ, ਆਪਾਂ ਸਾਰੇ ਕੰਮ ਪਹਿਲਾਂ ਸੈੱਟ ਕਰਾਉਂਦੇ, ਹੁਣ ਤਾਂ ਸਾਡੀ ਹਕੂਮਤ ਹੈ, ਅਸੀਂ ਆਹ ਵੀ ਕਰ ਲਵਾਂਗੇ, ਆਪਣਾ ਉਹ ਵੀ ਲਵਾ ਲੈਣਾ, ਇੱਥੋਂ ਆਹ ਵੀ ਸ਼ਿਫਟ ਕਰਾ ਲੈਣਾ, ਆਹ ਵੀ ਸਾਡਾ ਕੰਮ ਹੋ ਜੂ, ਸਾਰੇ ਲੋਕ ਕਰਦੇ ਆ। ਪਰ ਬਾਬਾ ਬੁੱਢਾ ਜੀ ਦੇ ਪਰਿਵਾਰ ਨੇ ਆਪਣੇ ਘਰ ਲਈ ਕਦੇ ਕੁਛ ਨਹੀਂ ਮੰਗਿਆ, ਜਦ ਵੀ ਮੰਗਿਆ ਗੁਰੂ ਨਾਨਕ ਦੇ ਘਰ ਦੇ ਸਿੱਖਾਂ ਦੀ ਧੂੜ ਮੰਗੀ ਹੈ, ਚਰਨ ਧੂੜ ਤੇਰੀ ਸੇਵਕ ਮੰਗੋ, ਸੰਗਤਾਂ ਦੀ ਧੂੜ ਕਿਹੜੀ ਨਿਮਰਤਾ ਜੀ। ਕਵੀ ਕਹਿੰਦੇ ਮੈਂ ਵਾਰ ਵਾਰ ਨਮਸਕਾਰ ਕਰਦਾ, ਗੁਰੂ ਕਾਲ ਦੇ ਵਿੱਚ ਜੇ ਕੋਈ ਪੂਜਨੀਕ ਪਰਿਵਾਰ ਹੋਇਆ ਉਹ ਭਾਈ ਰਾਮ ਗੋਇਲ ਜੀ ਦਾ, ਜਿਹਨਾਂ ਆਪਣਾ ਰੂਪ ਗੁਰੂ ਨੂੰ ਸੌਂਪ ਦਿੱਤਾ ਏ। ਸਤਿਗੁਣ ਕੇ ਕੋਸ਼ ਬਿਸਲੇ, ਭੇ ਪ੍ਰਾਪਤ ਜੋ ਇਨ ਮਗ ਚਲੇ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਦੇ ਦੀਦਾਰ ਕੀਤੇ ਉਹ ਵੀ ਮੁਕਤ ਹੋ ਗਏ। ਭਾਈ ਰਾਮ ਕੋਏ ਜਿਨ੍ਹਾਂ ਦਾ ਚਿਹਰਾ ਮੋਹਰਾ ਕਵੀ ਜੀ ਨੇ ਅੱਗੇ ਆ ਕੇ ਦੱਸ ਦੇਣਾ ਨਾ, ਹੈਰਾਨ ਹੋ ਜਾਓਗੇ ਸੁਣ ਕੇ। ਅਸੀਂ ਬ੍ਰਹਮ ਗਿਆਨੀ ਜੀ ਨੂੰ ਮੰਨਦੇ ਜਿਹਦੇ ਸੋਨੇ ਦੇ ਕੱਪੜੇ ਪ੍ਰੈਸ ਕਰਕੇ ਪਾਏ, 5-7 ਪਿੱਛੇ ਵਿਹਲੜ ਫਿਰਦੇ, ਗੱਡੀ 'ਚ ਵੀ ਤਾਲੀ ਆ ਵਿਸ਼ਾ ਜੀ ਕੋਲ, ਪਿੰਡੋਂ ਵੀ ਕੋਈ ਫੀਲਿੰਗ ਆ ਵੀ ਆਈ ਵੀ ਵਾਲੀ, ਇੱਕ ਗੱਡੀ ਪਾਇਲਟ ਅੱਗੇ ਚੱਲੇ, 4 ਪਿੱਛੇ ਚੱਲਣ,
ਉਤਰਨ ਵੇਲੇ ਵੀ ਗੰਗਲ ਖੁੱਲੇ ਸਾਡੇ ਜੀ ਉਹ ਬ੍ਰਹਮ ਗਿਆਨੀ ਵੀ ਤਾਂ ਤੁਰਿਆ ਨਹੀਂ ਜਾਂਦਾ ਸ਼ੂਗਰ ਦਾ ਮਾਰਿਆ ਜਿਹੜਾ ਜਿਹਦਾ ਆਪਣਾ ਸਰੀਰ ਕੰਮ ਨਹੀਂ ਕਰਦਾ ਕਿਸੇ ਦਾ ਕੀ ਸਵਾਦ ਦੂਗਾ ਤੋ ਸਤਨਾਮ ਕਿੱਥੇ ਤੁਰੇ ਫਿਰਦੇ ਆ ਪਤਾ ਇਹਨਾਂ ਲੋਕਾਂ ਵੱਲ ਵੇਖ ਕੇ ਹਾਸਾ ਕਿਉਂ ਆਉਂਦਾ ਹੈ ਗੁਰੂ ਸਾਹਿਬ ਦੀ ਕਥਾ ਪੜ੍ਹ ਕੇ ਪਤਾ ਲੱਗਦਾ ਕਥਾ ਸੁਣ ਕੇ ਸਮਝ ਆਉਂਦੀ ਹੈ ਕਿ ਰੁੱਤਬੇ ਕਿੰਨਾ ਦੇ ਸੀ ਲਈ ਕੌਣ ਫਿਰਦੇ ਇਹ ਗੱਲਾਂ ਕਿੰਨਾ ਦੀਆਂ ਸੀ ਤੇ ਕਮਾਈ ਕੌਣ ਫਿਰਦੇ ਆ ਉਹ ਬ੍ਰਹਮ ਗਿਆਨੀ ਤੇ ਤਨ ਚਰਾ ਗਿਆ ਤੇ ਜਿਹੜੇ ਸਾਡੇ ਵਾਲੇ ਬ੍ਰਹਮ ਗਿਆਨੀ ਸੀ ਕਰੋਨੇ ਕਾਲ ਚ ਕਿਸੇ ਨੇ ਪੂੰਡੀ ਹੋਣੀ ਬੋਲੀ ਆ ਸਤਨਾਮ ਲੱਭਿਆ ਹੀ ਨਹੀਂ ਕੋਈ ਕੋਈ ਨਹੀਂ ਲੱਭਿਆ ਕਿਸੇ ਨੂੰ ਸਭ ਬੰਦ ਸੀ ਕਿਤੇ ਡਰਦੇ ਸੀ ਵੀ ਕਿਤੇ ਸਾਡਾ ਬਾਬਾ ਹੀ ਨਾ ਮਾਂਜਿਆ ਜਾਵੇ ਤੇ ਮਰਨਾ ਹੀ ਪਿਆ ਐਵੇਂ ਨਾ ਵਾਇਰਸ ਆ ਜਾਵੇ ਕਿਸੇ ਨੂੰ ਟਾਚੀ ਨਾ ਲੱਗ ਸਭ ਤੋਂ ਵੱਧ ਡੇਰੇ ਸੈਨੀਟਾਈਜ਼ ਹੋਏ ਗਏ ਸੈਨੀਟਾਈਜ਼ ਸਭ ਤੋਂ ਜ਼ਿਆਦਾ ਕਿੰਨਾ ਖਤਰਾ ਸੀ ਹੋਵੇ ਬ੍ਰਹਮ ਗਿਆਨੀ ਤੇ ਮੌਤ ਦਾ ਡਰ ਹੋਵੇ ਕਦੇ ਹੋ ਨਹੀਂ ਸਕਦਾ ਸ੍ਰੀ ਸਤਿਗੁਰ ਦਸਵੇਂ ਪਾਤਸ਼ਾਹ ਗਮਨ ਕੀਨ ਜਬ ਸੱਚਖੰਡ ਮਾਹੋ ਜਦੋਂ ਦਸ਼ਮੇਸ਼ ਪਿਤਾ ਗੁਰੂ ਕਲਗੀ ਧਰ ਮਹਾਰਾਜ ਨਾਦੇੜ ਦੀ ਪਾਵਨ ਧਰਤੀ ਤੋਂ ਸੱਚਖੰਡ ਗਏ ਉਸ ਵੇਲੇ ਵੀ ਭਾਈ ਰਾਮ ਕੁਇਰ ਜੀ ਪੰਜਾਂ ਸਿੰਘਾਂ ਦੇ ਸਮੇਤ ਸਤਿਗੁਰਾਂ ਦੇ ਕੋਲ ਸਨ ਉਹਨਾਂ ਸਮੇਤ ਭਾਵੇਂ ਕਿ ਪਿੰਡ ਰਹਿਣਾ ਚਾਹੁੰਦੇ ਸੀ ਪਰ ਸਤਿਗੁਰਾਂ ਨੇ ਬੜੇ ਪ੍ਰੇਮ ਦੇ ਵਚਨ ਰੱਖੇ ਸੀ ਇਹ ਸਾਰੀ ਕਥਾ ਅੱਗੇ ਆ ਜਾਣੀ ਹੈ ਮੈਂ ਕਿਉਂ ਵਿਸਥਾਰ ਕਰੀਏ ਜਦੋਂ ਭਾਈ ਰਾਮ ਕੁਇਰ ਨਾਦੇੜ ਦੀ ਧਰਤੀ 'ਤੇ ਆਏ ਗੁਰੂ ਕਲਗੀ ਧਰ ਪਾਤਸ਼ਾਹ ਨੇ ਉਸ ਵੇਲੇ ਵੀ ਇਹਨਾਂ ਨਾਲ ਬੜੇ ਬਚਨ ਕੀਤੇ ਅਤੇ ਸਤਿਗੁਰਾਂ ਦੇ ਸਰੀਰ ਛੱਡਣ ਤੋਂ ਬਾਅਦ ਵੀ ਇਹ ਉੱਥੇ ਵੱਸਦੇ ਰਹੇ ਨੇ ਪੰਥ ਖਾਲਸਾ ਉਤਪਤ ਕਰਕੇ ਰਾਜ ਤੇਜ ਕੋ ਛਤਰ ਸੋ ਧਰ ਕੇ ਭਾਈ ਰਾਮ ਕੁਇਰ ਜੀ ਨੇ ਫਿਰ ਸਤਿਗੁਰਾਂ ਤੋਂ ਅੱਗੇ ਹੀ ਲੈ ਲਈ ਸੀ ਕੁਛ ਸਮਾਂ ਰਹਿਣ ਤੋਂ ਬਾਅਦ ਆਪਣੇ ਨਗਰ ਆ ਗਏ ਪੰਥ ਖਾਲਸੇ ਦਾ ਰਾਜ ਹੋਇਆ ਜੀ ਬਾਬਾ ਬੰਦਾ ਸਿੰਘ ਬਹਾਦਰ ਪਹਿਲੇ ਬਾਦਸ਼ਾਹ ਹੋਏ ਸਿੱਖ ਪਾ ਉਹਨਾਂ ਸਮਿਆਂ ਦੇ ਵਿੱਚ ਵੀ ਭਾਈ ਰਾਮ ਕੁਇਰ ਜੀ ਸਰੀਰ ਕਰਕੇ ਜਿਉਂਦੇ ਸਨ ਮਤਲਬ 55 ਸਾਲ ਕਲਗੀ ਧਰ ਜੀ ਤੋਂ ਬਾਅਦ ਤੱਕ ਜਿਉਂਦੇ ਰਹੇ ਉਮਰ ਕਿੱਡੀ ਹੁਣ ਜੇ ਬਾਬਾ ਬੁੱਢਾ ਜੀ ਦੀ ਉਮਰ 124 ਤੇ 129 ਸਾਲ ਹੈ ਤਾਂ ਭਾਈ ਰਾਮ ਕੁਇਰ ਦੀ ਘੱਟ ਹੈ ਉਹ ਉਹਨਾਂ ਦੀ ਉਮਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੇਲੇ ਵੀ ਉਹ ਛੋਟੀ ਉਮਰ 'ਚ ਸਨ ਅਤੇ ਕਲਗੀ ਧਰ ਜੀ 42 ਸਾਲਾਂ ਦੇ ਵਿੱਚ ਤਨ ਦਾ ਪਰਿਤਿਆਗ ਕਰਦੇ ਆ ਉਸ ਵੇਲੇ ਵੀ ਛੋਟੀ ਉਮਰ ਸੀ ਭਾਈ ਰਾਮ ਕੁਇਰ ਜੇ 53 ਸਾਲ ਬਾਅਦ 'ਚੋਂ ਰਹੇ 35 ਸਾਲ ਆ ਲਾ ਲਓ ਕਿੱਥੇ ਜਾਂਦੀ ਹੈ 100 ਤੋਂ ਉੱਪਰ ਸਨ ਭਾਈ ਰਾਮ ਕੁਇਰ ਪਰ ਕਦੇ ਮਾਣ ਨਹੀਂ ਕੀਤਾ ਕਦੇ ਖਾਲਸੇ ਪੰਥ ਨੂੰ ਇਹ ਨਹੀਂ ਕਿਹਾ ਵੀ ਮੇਰੀ ਤਾਂ ਗੁਰੂ ਸਾਹਿਬ ਨਾਲ ਕਰੀਬਤਾ ਬਹੁਤ ਸੀ ਮੈਂ ਤਾਂ ਕਲਗੀ ਧਰ ਨੂੰ ਸ਼ਸਤਰ ਪਵਾਏ ਅਸੀਂ ਤਾਂ ਸਤਿਗੁਰਾਂ ਨੂੰ ਕਲਗੀ ਸਜਾਈ ਤੁਸੀਂ ਸਾਨੂੰ ਮੱਤ ਦਿਓਗੇ ਨਾ ਜੀ ਨਾ ਇਹ ਕਿੱਥੇ ਸੀ ਉਹਨਾਂ ਸ਼ਾਇਦ ਅੱਜ ਦਾ ਕੋਈ ਹੁੰਦਾ ਉਹਨੇ ਕਹਿਣਾ ਸੀ ਮੈਂ ਤਾਂ ਮਰਦ ਦੇ ਨਾਲ ਰਿਹਾ ਹਾਂ ਤੂੰ ਮੈਨੂੰ ਆਪਾਂ ਸਜਾਇਆ ਅਸੀਂ ਕੀ ਹੋਈ ਅਸੀਂ ਤਾਂ ਗੁਰੂ ਨਾਲ ਰਹੇ ਹਾਂ ਇੱਥੇ ਤਾਂ ਲੋਕ ਨੂੰ ਨਹੀਂ ਮਾਣਾ ਸੀ ਅਤੇ ਫਲਾਣੇ ਸੰਤਾਂ ਦੇ ਸੇਵਕ ਹਾਂ ਤੁਸੀਂ ਸਾਨੂੰ ਕੀ ਗਿਆਨ ਦਿਓਗੇ ਹੰਕਾਰ ਆ ਲੋਕਾਂ ਨੂੰ ਅਸੀਂ ਤਾਂ ਫਲਾਣੇ ਡੇਰੇ ਜਾਂਦੇ ਹਾਂ ਜੀ ਫਲਾਣੇ ਗੁਰਦੁਆਰੇ ਜਾਂਦੇ ਹਾਂ ਤੁਸੀਂ ਸਾਨੂੰ ਕੀ ਸਮਝਾ ਸਕਦੇ ਅਸੀਂ ਵੀ ਉੱਥੋਂ ਦੀ ਮਰਿਆਦਾ ਫੋਲੋ ਕਰਦੇ ਆਓ ਅਕਾਲ ਤਖ਼ਤ ਦੀ ਮਰਿਆਦਾ ਨਾ ਮੰਨਿਆ ਬੰਦਿਆਂ ਦੀ ਮੰਨੀ ਜਾਏ ਪਰ ਉਸ ਵੇਲੇ ਭਾਈ ਰਾਮ ਕੁਇਰ ਜੀ ਸਾਇਲੈਂਟ ਰਹਿੰਦੇ ਸੀ ਆਪਣੇ ਆਨੰਦ 'ਚ ਰਹਿੰਦੇ ਸੀ ਉਹ ਕਹਿੰਦੇ ਕਲਗੀ ਧਰ ਦਾ ਖਾਲਸਾ ਹੀ ਕਲਗੀ ਧਰ ਦਾ ਰੂਪ ਹੈ ਅਸੀਂ ਕੀ ਡਾਇਰੈਕਸ਼ਨ ਦੇ ਸਕਦੇ ਖਾਲਸੇ ਦਾ ਹੁਕਮ ਮੰਨਦੇ ਸੀ ਤੁਰਕ ਤੇਜ ਦ੍ਰਿੜ ਧਰੂ ਖਾਰ ਹਿੰਦ ਧਰਮ ਰੱਖਿਓ ਪ੍ਰਤਪਾਰ ਬਾਜਾਂ ਵਾਲੇ ਸਤਿਗੁਰਾਂ ਨੇ ਤੁਰਕਾਂ ਦੇ ਰਾਜ ਦੀ ਜੜ ਪੁੱਟਤੀ ਅਤੇ ਭਾਈ ਰਾਮ ਕੁਇਰ ਮਰਦ ਕਰੋਏ ਕਹਿੰਦੇ ਸਤਿਗੁਰੂ ਤੁਸੀਂ ਸਰੀਰ ਕਰਕੇ ਚੱਲੇ ਹੋ ਮੈਂ ਤਾਂ ਇੱਕ ਨਿਯਮ ਕੀਤਾ ਸੀ ਵੀ ਜਿੱਦਣ ਤੁਹਾਡੇ ਦਰਸ਼ਨ ਹੋਣਗੇ ਤਾਂ ਰੋਟੀ ਤਾਂ ਖਾਣੀ ਹੈ ਮਤਲਬ ਸਵੇਰ ਦਾ ਫੁਲਕਾ ਤਾਂ ਛਕਣਾ ਜੇ ਦਸ਼ਮੇਸ਼ਰੀਆਂ ਨੂੰ ਵੇਖਣਾ ਮਰਦ ਆਪ ਤੇ ਜੋਤੀ ਜੋ ਸਮਾ ਰਹੇ ਹੋ ਤੇ ਮੇਰਾ ਕੀ ਕਰੂੰਗਾ ਮਰਦ ਨੇ ਪਤਾ ਕੀ ਕਿਹਾ ਸੀ ਰਾਮ ਕੁਇਰ ਜਦ ਭੋਜਨ ਪ੍ਰਸ਼ਾਦ ਛਕਣਾ ਹੋਏਗਾ ਉਹ ਤੋਂ ਪਹਿਲਾਂ ਘੋੜੇ ਤੇ ਸਵਾਰ ਹੋ ਕੇ ਜੰਗਲ ਵੱਲ ਜਾਈ ਤੇਰੇ ਨਾਲ ਰੋਜ਼ ਮਿਲ ਕੇ ਗੱਲਾਂ ਕਰਿਆ ਕਰਾਂਗੇ ਆਖੋ ਸਤਨਾਮ 53 ਸਾਲ ਸਰੀਰ ਛੱਡਣ ਤੋਂ ਬਾਅਦ ਗੁਰੂ ਕਲਗੀਧਰ ਮਹਾਰਾਜ
भाई राम कोयल जी डेली मिलते सी। कौन कहता गुरु श्री छे कौन कहता है तन का परित्याग कर दे सने शरीर सने घोड़े गुरु कलगी धर्म चले गए आप जी ने सारी कथा पिछे आनंद माणिया हो पर भाई राम कोयल जी का निजम मेरे बाजा वाले सतगुरां ने एक पल का भी कदे टुटन दिता नहीं। भाई राम कोयल तब रहे रामदास के ग्राम जो लहे। दशमेश पिता जी दे वेले भाई राम कोयल जी नगर रामदास विच रहिंदे सी जिथे बाबा बुड्ढा जी ने तन दा परित्याग कीता उसे वास्ते। हुण कदी जी उस वेले दा जिक्र करदे वी कथा कदों किवें क्यों लगाई दशमेश पिता रोज याद करदे सी राम कोयल जी रोज। यार किहो जिहा सज्जण होणा जिन्हों कलगी वाला बापू भी याद करता असं ये कह सकते हैं भी असं रब नूं याद करते हैं जी रब जी नूं याद करता है कितना महबूब होना कितना प्यारा मर्द ने रोज गल्लां करनियां भाई राम कोयल दियां सिखो बड़ी देर होगी भाई मिले मिलन नूं चित करदा ऐ कहां विराजत दिवस बताए केतक सिंह तिन्हों टेके आए। भाई राम कोयल जी नगर रामदास विच रहिंदे आ छन पा के काकू सी कमी कोई एक बचन करन रजियां सदियां इन्नियां सी सोने दे महल उसार सकदे राजियां नूं जो चाहुंदे दे सकदे सी पर दो कपड़े सारी जिंदगी रखे गुरु नानक साहब जी दी तरह एक धोले ते उतारे इन्नी सौखी ईजी जिंदगी है साडी जिंदगी टफ क्यों है दो घंटे तो साढ़े दिन च खास करके बीबिया भैणा के बंदियां दे यही सोचते हैं लंघ जाते हैं यार अच्छ पाइए भी घरें कपड़िया अलमारियां भरिया खोलिए डिगदे पर कि जाना हो घंटा घंटा समझ ही नहीं आती अच्छे मैचिंग की पाइए ये भी पाना ये भी पा लिया ये भी पा लिया कि बूट पाने कि कि पग बननी है कि परेशान परेशानी का कारण माया भी खर्ची ता भी चिंता डिस्काउंट लगते फिरते हैं 50% पे जेल कितने लगी है 70% पे कितने लगी है लभ्या भी पैसे भी फूके फिर भी मन चाया पुराने हूँ देर में भी जी नहीं करता किसे वो ब्रांड है वही बात क्यों लगी किसे कड़ी बड़ी चिंता वाले लगी होती है तो जना को कपड़े ही दो खलारा ही कोई नहीं उन्होंने कोई फर्क नहीं एक तो लिया पा लिया कहते सानू तो ब्याह तो बाद बड़ी गड़बड़ हो गई बंदे की लियाकत बंदे की बोली ओदे गुण ओदा गहना में मैले कपड़े भी किसी ने पाए होने तो होवे विद्वान लोकी अगे पिछे गुरुआ मिले कपड़े महंगे पा लो तो जबान ना हो चज दी अपने भी टेबल छाड़ी उठ चले जाते भाई राम कोयल की जुबान सी ना जी वचन मिश्री बोलते उन्होंने काम का ध्यान ही नहीं रखा कदे देखो जी जे शरीर की सेवा करते हो रब की सेवा नहीं कर सकते कौड़ी गल सेवा तो भाव बना नहीं चाहिए हम ठप्पे पाने बाद नहीं कई तो समय बेचारे का लंघ जाता सवेर तो लैके शाम तक तैयार होंगे भी तैयार नहीं होते दो तीन तीन घंटे शीशिया भी ला के भी फिर भी ये रहा है कि मेकअप पूरा नहीं हो गल ही नहीं बनी अजे कि उन्होंने लोगों ने कि भगती कर लैनी है कि सेवा कर रही कि सात दिन मिट्टी मांजते रहते हैं लड़की पोचे मार रहे बाणी भी सिखाई गल् बंदिया रब की बंदगी हर वेले करया कर मिट्टी को शिंगार के कुछ नहीं मिलना मिलना ही मिट्टी चाहिए जे हो जा है हो जा है असं जो हाँ वह नहीं विखाते बोल के होर विखाई का जो अंदर नहीं होंगे बन के वह विखाई का जो असं एक्चुअल होंगे चिंता का ही विषय मैं चंगा बन के लोगों से फिरा पर मैं चंगा है नहीं मैं हर वे स्ट्रैस रहना यार ये सामने कितने मेरे सलीह ना दे इनू ना मेरे बारे पता लग जाए मैं कि हाँ स्ट्रैस का घर दुखों का घर जो है बन के लो जिदा ने भाई राम कोयल दिखावा नहीं सी करते तो सतगुरां दे सिंह खालसा पंथ आप चल के आए राम कोयल जी को बैठे से वेड़े च सिंह ने मत्था ब्रह्म ज्ञानी को नमस्कार कर देने को पाप थोड़ी है वो भी तो सही ब्रह्म ज्ञानी भाई राम कोयल जी के नेत्रां दे ना केस बहुत लंबे से केस चुके कहते भाई कौन कहते महापुरख दशमेश जिया के पुत्र खालसे उठ के खड़े हो
ਜਿਹੜੀ ਮੰਜੀ 'ਤੇ ਆਪ ਬੈਠੇ ਮੰਜੀ ਛੱਡਤੀ, ਕਹਿੰਦੇ ਆਓ ਬੈਠੋ ਜੀ ਆਇਆ ਖਾਲਸਾ ਨਾਮ ਭਾਈ ਗੁਰੂ ਦੇ ਪਿਆਰੇ ਆ ਰਹੇ। ਦੇਖੋ ਇੰਨਾ ਸਤਿਕਾਰ ਸਿੱਖਾਂ ਦਾ ਕਰਦੇ ਨੇ ਸਾਹਿਬ ਸਿੰਘ ਆਦਿਕ ਬੁੱਧਵਾਨ ਜਿਨ ਕੀ ਸਤਿਗੁਰ ਪਦ ਕੋ ਧਿਆਨ। ਹੁਣ ਸਤਿਗੁਰਾਂ ਦੇ ਲਿਖਾਰੀ ਸਿੰਘ ਸੀ ਉਹਨਾਂ ਚੋਂ ਭਾਈ ਸਾਹਿਬ ਸਿੰਘ, ਵਿਦਵਾਨ ਹੋਏ ਨੇ ਕਵੀਆਂ ਚੋਂ ਕਵੀ ਭਾਈ ਸਾਹਿਬ ਸਿੰਘ, ਉਹਨਾਂ ਦੀ ਲਿਖਤਾਂ ਵੀ ਮਿਲ ਜਾਂਦੀਆਂ। ਦਸ਼ਮੇਸ਼ ਪਿਤਾ ਜੀ ਦੇ ਕਵੀ ਸਨ, ਜਿਵੇਂ ਕਵੀ ਸੈਨਾਪਤ ਹੋਇਆ ਨਾ, ਸ਼ਾਇਦ ਤੁਹਾਨੂੰ ਤਾਂ ਕੀ ਪਤਾ ਹੁੰਦਾ, ਕਿਸੇ ਕਿਸੇ ਨੂੰ ਪਤਾ ਜਿਹੜੇ ਯੂਨੀਵਰਸਿਟੀ ਪੜ੍ਹੇ ਆ ਜਿਹਨੂੰ ਪਤਾ ਪੰਜਾਬੀ ਸਾਹਿਤ ਦਾ ਵੀ ਕਵ ਸੈਨਾਪਤੀ ਕੌਣ ਸੀ। ਕਲਕੀਧਰ ਜੀ ਦਾ ਕਵੀ ਸੀ ਜਿਹਨੇ ਲਿਖਿਆ ਸੀ, ਮੈਂ ਦੁਨੀਆਂ ਦੀ ਖੂਬਸੂਰਤੀ ਇੱਕ ਪਾਸੇ ਰੱਖਦੇ ਹਾਂ ਤਾਂ ਵੀ ਮੈਂ ਕਲਗੀ ਵਾਲੇ ਦਾ ਚਿਹਰਾ ਨਹੀਂ ਚਿਤਰ ਸਕਦਾ, ਸਦਨਾਮ ਦੁਨੀਆਂ ਦਾ ਹੁਸਨ ਇੱਕ ਪਾਸੇ। ਇੰਨੇ ਸੋਹਣੇ ਆਲੇ ਪਾਸ ਉਹਨਾਂ ਨਾਲ ਸੀ ਕਵੀ ਭਾਈ ਸਾਹਿਬ ਸਿੰਘ, ਇੱਕ ਤੇ ਪੰਜਾਂ ਪਿਆਰਿਆਂ ਚੋਂ ਨਾ ਭਾਈ ਸਾਹਿਬ ਸਿੰਘ ਵਿਦਵਾਨ ਕਵੀ ਭਾਈ ਸਾਹਿਬ ਸਿੰਘ, ਜਿਹਨਾਂ ਉੱਤੇ ਬਹੁਤ ਕਿਰਪਾ ਸੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ, ਉਹ ਆਪ ਚੱਲ ਕੇ ਭਾਈ ਰਾਮ ਕੋਇਰ ਜੀ ਕੋਲ ਆਏ, ਕਿਉਂਕਿ ਜਿਹੜਾ ਬ੍ਰਹਮ ਗਿਆਨੀ ਹੁੰਦਾ ਨਾ ਉਹ ਤਿੰਨੇ ਕਾਲਾਂ ਦਾ ਗਿਆਤਾ ਹੁੰਦਾ ਹੈ, ਉਹਨੂੰ ਪੁੱਛਣਾ ਨਹੀਂ ਪੈਂਦਾ ਭਾਈ ਸਮਾਂ ਕਿੰਨਾ ਹੋਇਆ। ਅੱਜ ਕੱਲ੍ਹ ਵਾਲੇ ਬ੍ਰਹਮ ਗਿਆਨੀ ਨੂੰ ਇਹ ਨਹੀਂ ਪਤਾ ਹੁੰਦਾ ਟਾਈਮ ਕਿੰਨਾ ਹੋਇਆ, ਉਹ ਗੱਡੀ 'ਚ ਬੈਠੇ ਚੇਲੇ ਨੂੰ ਪੁੱਛਦੇ ਆਪਾਂ ਕਿੱਥੇ ਆ ਗਏ, ਕਹਿੰਦੇ ਬਸ ਬਾਬਾ ਜੀ 15 ਕਿਲੋਮੀਟਰ ਰਹਿ ਗਿਆ ਫਲਾਣਾ ਸ਼ਹਿਰ ਟੱਪ ਗਏ। ਅਤੇ ਜਿਹੜਾ ਅਸਲ ਬ੍ਰਹਮ ਗਿਆਨੀ ਉਹਨੂੰ ਇਹ ਨਹੀਂ ਪਤਾ ਸਤਯੁਗ ਵਿੱਚ ਕੀ ਹੋਇਆ, ਦੁਆਪਰ 'ਚ ਕੀ ਹੋਇਆ, ਤ੍ਰੇਤੇ 'ਚ ਕੀ ਹੋਇਆ, ਹੁਣ ਕੀ ਹੋਇਆ ਅਤੇ ਅੱਗੇ ਕੀ ਹੋਏਗਾ। ਤ੍ਰੈਕਾਲ ਐਸੇ ਮਹਾਂਪੁਰਖ ਪੰਜਾਬ ਦੀ ਧਰਤੀ 'ਤੇ ਇਕਾਦੁਕਾ ਨੇ, ਬਾਣੀ 'ਤੇ ਕਰੋੜਾਂ ਦੀ ਗੱਲ ਕਰ ਰਹੀ, ਕਰੋੜਾਂ 'ਚ ਕੋਈ ਨਹੀਂ। ਭਾਈ ਰਾਮ ਕੋਇਰ ਜੀ ਸਭ ਕੁਝ ਜਾਣਦੇ ਸੀ, ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਬਾਬਾ ਬੁੱਢਾ ਜੀ ਨੇ ਕੀ ਕੀਤਾ ਉਹ ਬ੍ਰਹਮ ਗਿਆਨੀ ਜਾਣਦੇ ਸੀ, ਕਿਉਂਕਿ ਬ੍ਰਹਮ ਗਿਆਨੀ ਦੇ ਸਾਹਮਣੇ ਇੱਦਾਂ ਜਿਵੇਂ ਥੀਏਟਰ 'ਚ ਲੱਗੀ ਮੂਵੀ ਹੋਵੇ ਨਾ, ਕੋਚ ਵੀ ਕਹਿ ਪਾਉਂਦੇ ਆ, ਬੜਾ ਕੁਛ ਹੁੰਦਾ, ਵਿਖਾਇਆ ਜਾਂਦਾ, ਯਾਦਾਂ ਰਿਮਾਇੰਡ ਕਰਾਈਆਂ ਜਾਂਦੀਆਂ ਨੇ, ਬੰਦਾ ਚੇਤੇ 'ਚ ਬਹੁਤ ਕੁਛ ਦੇਖਦਾ, ਉਹ ਫਿਲਮਾਇਆ ਜਾਂਦਾ। ਬ੍ਰਹਮ ਗਿਆਨੀ ਦੀ ਦ੍ਰਿਸ਼ਟੀ ਐਸੀ ਹੁੰਦੀ ਹੈ ਉਸ ਵਕਤ ਵਿੱਚ ਜਾ ਕੇ, ਇੱਕ ਹੁੰਦਾ ਯਾਦ ਕਰ ਲੈਣਾ ਬੈਠਿਆਂ ਬੈਠਿਆਂ ਮੈਮਰੀ 'ਚ ਜਾ ਕੇ, ਇੱਕ ਵਕਤ ਵਿੱਚ ਜਾ ਕੇ ਜਿਹਨੂੰ ਟਾਈਮ ਟਰੈਵਲ ਕਹਿੰਦੇ ਆ, ਉਹ ਕੇਵਲ ਬ੍ਰਹਮ ਗਿਆਨੀ ਕਰ ਸਕਦੇ। ਭਾਈ ਰਾਮ ਕੋਇਰ ਸਭ ਕੁਝ ਜਾਣਦੇ ਸੀ, ਭਾਈ ਸਾਹਿਬ ਸਿੰਘ ਜੀ ਦੇ ਮਨ ਵਿੱਚ ਇਹ ਸੀ ਮੈਂ ਇਹਨਾਂ ਕੋਲ ਬੈਠ ਕੇ ਗੁਰੂ ਕਾਲ ਦੀ ਕਥਾ ਲਿਖ ਲਾਂ, ਇਹ ਜਾਣਦੇ ਆ। ਜੇ ਕਿਤੇ ਕੋਈ ਸਾਖੀ 'ਚ ਵਾਧ ਘਾਟ ਹੋਊ ਉਸੇ ਵੇਲੇ ਟੋਕ ਦੇਣਗੇ, ਉਹ ਸਿੱਖਾ ਆ ਨਹੀਂ ਹੋਇਆ, ਆ ਸਿੱਖ ਦਾ ਨਾਮ ਇਹ ਹੈ, ਅੱਜ ਸਾਨੂੰ ਨਾ ਆਪਣੇ ਕੰਟੈਕਟ ਸੇਵ ਕਰਨੇ ਪੈਂਦੇ ਆ, ਰਿਸ਼ਤੇਦਾਰਾਂ ਦੇ ਨਿਆਣਿਆਂ ਦੇ ਨਾਂ ਸਾਨੂੰ ਯਾਦ ਨਹੀਂ, ਸੋਚੀਦਾ ਹੈ ਸ਼ਹਿਰ ਦਾ ਨਾਂ ਭਰ ਲਈਦਾ ਪਿੱਛੇ ਰੈਫਰੈਂਸ ਜਿਹਾ ਭਰ ਕੇ, ਯਾਰ ਫਲਾਣਾ ਉਹਦਾ ਨਾਂ ਕੀ ਹੈ, ਆਹ ਮੇਰਾ ਨਾਮ ਹੈ। ਪਰ ਪੁਰਾਣੇ ਬਜ਼ੁਰਗ ਮਹਾਂਪੁਰਖ ਹਜ਼ਾਰਾਂ ਦੇ ਨਾਮ ਚੇਤੇ ਮੈਨੂੰ ਸਾਰੇ, ਹੁਣ ਭਾਈ ਰਾਮ ਕੋਇਰ ਜੀ ਇਤਿਹਾਸ ਲਿਖਾ ਰਹੇ ਆ ਸਾਰਾ, ਕਿੰਨੇ ਨਾਮ ਕਿੰਨੇ ਸਿੱਖ ਹੋਏ ਜੀ ਦੱਸ ਸਕਦੇ ਹਾਂ ਆਪਾਂ, ਗਿਣ ਸਕਦੇ। ਉਹਨਾਂ ਸਿੰਘਾਂ ਨੇ ਬੇਨਤੀ ਕੀਤੀ, ਕਹਿੰਦੇ ਕਿਰਪਾ ਕਰਕੇ ਨਾ ਦਰਸ਼ਨ ਦਿਓ ਸਾਨੂੰ, ਤੁਹਾਡੀ ਲੋੜ ਹੈ, ਪੰਥ ਤੁਹਾਡੀ ਸ਼ਰਨ ਵਿੱਚ ਆਇਆ ਹੈ, ਸਾਡੇ 'ਤੇ ਕਿਰਪਾ ਕਰੋ। ਕਥਾ ਗੁਰਨ ਕੇ ਸੁਣ ਬੇ ਚਾਹਤ, ਸੁਣ ਸੁਣ ਗੁਣ ਕੋ ਜਿਦਾ ਉਮਾਹਿਤ। ਜੁੜ ਕੇ ਕਹਿਣ ਲੱਗੇ ਭਾਈ ਹੁਕਮ ਕਰੋ, ਕਹਿੰਦੇ ਜੀ ਖਾਲਸਾ ਪੰਥ ਦੀ ਬੇਨਤੀ ਆ, ਅਸੀਂ ਗੁਰੂ ਸਾਹਿਬਾਂ ਦੀ ਕਥਾ ਤੁਹਾਡੀ ਰਸਨਾ ਤੋਂ ਸੁਣੀ ਹੈ। ਅੱਛਾ ਭਾਈ, ਸਾਹਿਬ ਸਿੰਘ ਆਖਣ ਲੱਗੇ, ਕਹਿੰਦੇ ਮਹਾਂਪੁਰਖੋ ਤੁਸੀਂ ਸੁਣਾਇਓ, ਸਾਡੇ 'ਤੇ ਕਿਰਪਾ ਰੱਖਿਓ, ਅਸੀਂ ਲਿਖੀ ਜਾਵਾਂਗੇ ਸਤਨਾਮ ਲਿਖਾਂਗੇ। ਕਹਿੰਦੇ ਭਾਈ ਕਾਹਦੇ ਵਾਸਤੇ, ਕਹਿੰਦੇ ਜੀ ਆਉਣ ਵਾਲੇ ਵਕਤ ਵਿੱਚ ਗੁਰੂ ਘਰ ਦੀਆਂ ਸੰਗਤਾਂ ਸੁਣਿਆ ਕਰਨਗੀਆਂ ਗੁਰੂ ਦੇ ਜੋਜਾਂ ਨੂੰ। ਹੱਥ ਜੋੜ ਲਏ, ਜਦੋਂ ਸੰਗਤ ਦਾ ਜ਼ਿਕਰ ਆ ਗਿਆ ਇਹ ਨਿਮਰਤਾ ਹੁੰਦੀ ਹੈ, ਇਹ ਵਡਰਪਣ ਹੁੰਦਾ ਹੈ। ਮੈਂ ਕਹਿੰਦਾ ਤੁਸੀਂ ਦੁਨੀਆਂ 'ਚ ਜੇ ਇੱਜ਼ਤ ਪਾਉਣੀ ਆ ਨਾ, ਤੁਸੀਂ ਜਿੰਨੇ ਵੱਡੇ ਰੁਤਬੇ ਕਰਕੇ ਹੋ ਜਾਓ ਉਹਦਾ ਮਾਣ ਕਰਨਾ ਛੱਡ ਦਿਓ, ਆਮ ਲੋਕਾਂ 'ਚ ਰਹਿਣ ਲੱਗ ਜਾਓ, ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਕਿਸੇ ਖਾਸ ਬੰਦੇ ਨਾਲ ਜਾਣ ਦੀ ਲੋੜ ਨਹੀਂ, ਤੁਹਾਨੂੰ ਰਾਹ ਜਾਂਦੇ ਆ ਕਿਸੇ ਸਾਈਕਲ ਵਾਲੇ ਨੇ ਵੀ ਕਹਿਣਾ ਪਿੱਛੇ ਭੱਜ ਰਹਿ ਜਾਓ, ਐਟੀਟਿਊਡ ਨਾ ਵੀ ਮੈਂ ਗੱਡੀ ਤੋਂ ਬਿਨਾਂ ਸਫ਼ਰ ਨਹੀਂ ਕਰਦਾ, ਮੈਂ ਬੱਸ ਨਹੀਂ ਚੜ੍ਹ ਸਕਦਾ, ਮੈਂ ਟ੍ਰੇਨ ਨਹੀਂ ਚੜ੍ਹ ਸਕਦਾ, ਕਿਉਂਕਿ ਮੇਰੇ ਨਾਲ ਵੱਡੇ ਵੱਡੇ ਲੋਕ ਜੁੜੇ, ਉਹ ਕਹਿਣਗੇ ਯਾਰ ਭਾਈ ਸਾਹਿਬ ਤੂੰ ਇੱਥੇ ਤੁਰਿਆ ਕਰਦਾ, ਆਹ ਚੀਜ਼ਾਂ ਦਿਖਾ ਗਈਆਂ ਮੈਂ। ਅਤੇ ਜਿੰਨੇ ਸਿੱਧੇ ਅਤੇ ਸਰ ਹੋ ਕੇ ਚੱਲੋਗੇ ਨਾ, ਲੋਕ ਤੁਹਾਡੀ ਪਿੱਠ ਪਿੱਛੋਂ ਇੱਜ਼ਤ ਕਰਨਗੇ, ਕਹਿੰਦੇ ਬੰਦਾ ਬਹੁਤ ਵੱਡਾ ਹੈ ਪਰ ਨਿਮਰਤਾ ਇੱਡੀ ਹੈ, ਕੋਈ ਰਿਕਸ਼ੇ ਵਾਲਾ ਵੀ ਕਹੇ ਨਾ ਚੱਲ ਮੇਰੇ ਨਾਲ ਤੁਰ ਰਹਿੰਦਾ, ਜੇ ਉਹਦੇ ਕੱਪੜੇ ਪਾ ਲੈ ਠੀਕ ਹੈ। ਇਹ ਵਡੱਪਣ ਦੀਆਂ ਨਿਸ਼ਾਨੀਆਂ,
जो बाबा बुढ़ा जी के परिवार विच कुट कुट भरिया हन। श्री गुरु बख्श सिंह के पास सब सिंगन की नसी अरदास। भाई राम कोविर जी ने जो खंडे बाटे का अमृत छकिया ना, तो दशमेश पिता जी ने इन्हों नाम बख्श बख्शिश किया भाई गुरबख्श सिंह। राम कोविर जी का नाम गुरबख्श, तो फिर आखिर उन्होंने अपना नाम यही प्रचलित किया। पर अमृत छकन तो पहला इतिहास लिखा रहे हैं, उस करके नाम आता सी राम कोविर जी। कहते ये नाम दशमेश जिया ने अपने हथी बख्शिश प्यार नाल ये नाम उन्होंने दिता है। महद पलसंग गुरन के जेते करुणा करो उचारो तीते। सिद्धा ने बेनती की थी भी गुरु पातशाह के जिन्ने प्रसंग ने आप कृपा करके उचारण करो। गुरु नानक साहब की सारी कथा गुरु अंगद देव पातशाह तो लैके गुरु कलगीधर महाराज तक भाई राम कोविर जी ने आप लिखाई। आखो सतनाम कौन कहता ऑथेंटिसिटी नहीं है, कोई इतिहास थोड़ी है, मिथोलॉजी थोड़ा है। इतिहास ये पहली कौम है सिख कौम जी अपने इतिहास में वढ़ती फिरती, तो लोग इतिहास इतिहास में इतिहास सुनाई जाते जिन्हों कौम का कोई इतिहास नहीं ना उन्हें बड़ा कुछ जोड़ दिया। बुद्धिज्म पढ़ो, सिक्किम जाके भी गुरद्वारा साहब बनया सिक्किम के जिथे बुद्ध लोगों ने वो कहते इतने साढ़े लामा जी आए सी गुरुद्वारा नानक लामा साहब है ना जिहड़ा उहदे कंध करके उन्होंने अपना बना लिया। कहिंदे 6वीं ते 8वीं सेंचुरी च साडे वड्डे आए सी पर जिन्हां दा इतिहास है उह कदे मत्था नहीं टेकदा। उह इत्थे लड़ी जांदे गोलकां पे चिड़ा गोड़ा नहीं हुई पर आ करता उह करता मैं इत्थे दा प्रबंधक मैं उत्थे दा प्रबंधक असीं गए कित्थे आ कीता की आ असीं। पहली कौम है अपनी इतिहासक निशानियां धार रही है खत्म कर रही है पर जात के नाम पर, बाकी कौम ने हजार साल पुरानिया मूर्तियां भी संभाल के रखी पत्थर भी संभाल के रखे साढ़े नाल चंगे आ। जर्मन जाके वेखो उन्हों लोगों ने अपना इतिहास खूह भी संभाले हुए है। स्पेन जाके वेखो उन्होंने गोरिया कि सदी का समान उन्होंने को उत ही पिया है जिम्मे यूज हो गए अज भी कर रहे हैं। अज सानू को पुछे भाई ठंडे बुरज के दर्शन करने हैं की किया उन्ना असली ढाके लाल रंग करता नकली कॉपी तैयार करती चमकौर की गढ़ी में जाइए लगती गढ़ी कितने आने वाले 50 साल बाद बच्चे पुछणगे चमकौर की गढ़ी के दर्शन करने हैं वो साडे वर्गे कही कहते कहते आप नहीं देखी जाते। काश अज भी गढ़ी चमकौर की होंगी तो जी भावना उनकी धाहां निकलनी जिमें कोतवाली साहब जाने ना बंगरिंडे की धरती पर साहबजाद्या की उस तरह कोतवाली बनी है। मैं कहना एक गल याद रखियो उत्थे जाके धा निकलती मत्था टेक के वो कंधा वेख के दिल कंब जाता है मन भर जाता है कि वे बाबा जोरावर सिंह फतेह सिंह ने रात कटी होनी तो नवी बिल्डिंगा वेख के की आऊगा उत्थे तो बंदा वेखता यार ए सी चलूगा कि नहीं है कोई शरदा उ असि इतिहास नहीं समझ पर भाई राम कोविर जी ने एक एक स्रोत इतिहास का अपनी रसना तू आप लिखाया है। सब सिख संगत सुन भी चाहित सतगुर गुण को महा उमाहित। खालसा पंथ के राज वेले सारिया संगतां ने इकट्ठिया होके बेनती की महापुरखो तुसी एक एक गल सुनायो तो सारी संगत सुनेगी असि लिखांगे इस कथा का आनंद माणांगे। भाई राम कोविर ने एक बार भी नहीं कहा भी तो बहुत लंबा प्रोसैस है कई साल लग जाएंगे कथा सुनाउंदिया कथा लिखदिया मेरे को समा नहीं। अखा भर के आखन लगे कहते मैं गुरु की शोभा करन दे लायक तो नहीं हाँ पर जे संगत का हुक्म है ये सेवा दास की झोली पई कोशिश जरूर करांगे। आख सतनाम एड्डी वड्डी निम्रता एड्डे वड्डे हो गए कहते फिर उन्हें इतिहास लिखाया समा समापत जिवे साहब कृपा करे कल आनंद माणांगे। वाहे गुरु वाहे गुरु।